बिस्मिल्लाहिर्रहमानिर्रहीम। सब तो पहले मेरा सलाम पाकिस्तान दे जिन्हें भी लोग ने पाकिस्तान तो बाहर ने शोबीज नाल रिलेटेड शोबीज नू देखण वाले पसंद करण वाले। मेरे को सवाल किया असद भाई ने कि तुसी राही साहब तो इलावा पाकिस्तान किस अदाकार नू लाइक करते हो, तो मैं अज उन्होंने यदा जवाब देंगा कि अगर पाकिस्तान दे विच राही साहब तो इलावा मैनू फने अदाकारी दे विच किसी शख्सियत ने मुतासर किया तो वह सैयद अफजाल अहमद साहब ने, जिन्हों का काम माशाल्लाह बहुत आला, जिन्हों की शख्सियत उस तो भी आला। सैयद घराने नाल जिन्हों का तलक, जंग दे एक जिम्मेदार घराने नाल जिन्हों का तलक सी। अफजाल साहब के बारे मैं तुम दसागा कि एक बहुत ही एक मजहबी घराना जंग का सैयद फैमिली नाल बिलोंग करते हैं। उस तो बाद जिम्मेदार घराना जिन्हों कोई भी माशी परेशानी का कोई भी उजर नहीं सी। सैयद अफजाल साहब ने अपनी इब्तदाई तालीम लाहौर के सब तो बड़े कॉलेज एच एस एम कॉलेज स्कूल तो हासिल की, उन्होंने शो बीज आने का लगाव सीगा। कॉलेज स्कूल लेवल के हवाले नाल जिहड़े प्रोग्राम होंदे सी उस दौर उन्होंने पार्टीसपेट करते, इदां ही पार्टीसपेट करते करते एक दिन उन्होंने मुलाकात हुई पाकिस्तान के बहुत ही बड़े अजीम शायर इशफाक अहमद साहब नाल उत्थे कॉलेज के विच। इशफाक अहमद साहब ने जो उन्होंने देखा उन्होंने रंग रूप उन्होंने शख्सियत उन्होंने काबिलियत उन्होंने फैमिली पस मंजर देखा तो उन्होंने को रहा ना गया, उन्होंने अफजाल अहमद साहब नाल एक मुलाकात की। उन्होंने कहा यार मेरी ख्वाहिश आ मेरी एक सोच आ कि तेरे अंदर एक बहुत बड़ा अदाकार छुपया होया वा, तो मैं उन्होंने पर्दा स्क्रीन पर लिया चाहना। तो अफजाल अहमद साहब बहुत रिस्पैक्ट करते सी इशफाक अहमद साहब की, उन्हें कहा जी मैं तो हाली तालीम हासिल कर रहा कॉलेज के शौक तो मैनू है मगर हाली तो मेरे को तालीम तो इलावा शोबीज लिए टाइम नहीं है, तो मैनू शोबीज के रस्तियां का भी नहीं पता कि कैमें एंट्री देनी आ। इशफाक अहमद साहब ने उन्होंने कहा कि जी मैं तुहानू शोबीज लैके जावांगा तुसी हामी भरो। अफजाल अहमद ने उन्होंने हामी भरी। इशफाक अहमद साहब ने उन्होंने अपने ड्रामे पहला ड्रामा जिहड़ा सी उच्चे बुरज लाहौर दे उहदे कास्ट किया, फिर कारवां सराय अच्छा ये उन्होंने फस्ट एंट्री सी टैलीविजन ड्रामा स्टेज ड्रामे। उस तो बाद फिर अफजाल अहमद साहब ने तुसी ये देखो उन्होंने दे काम का शौक के 18 साल के लड़के ने उस उम्र 50 साल के एक बूढ़े अफराद का किरदार अदा किया, तो बहुत ही आला किरदार अदा किया जिन्हों ऑडियंस ने आवाम ने पसंद किया। उस तो बाद अफजाल अहमद साहब स्टेज करन लग गए, फिर ड्रामे, फिर इन्हों एक फिल्म के ऑफर हुई सराइकी फिल्म बनी सी अनाज सैन भट्टी की टीम के धियां नमाणिया, उहदे विच इन्हां ने एज ए विलन बहुत आला काम किया। जड़ा इन्हां दा काम सी कि इन्हां ने एक हकीकी विलन का किरदार अदा किया। उस तो बाद अफजाल अहमद साहब ने बहुत बड़े रोल किए, हीरो भी आ विलन भी आए, यानी कि वर्सटाइल अदाकार काम किया। फिर इन्हों 1990 दे विच एक फिल्म बनी नासरदीप साहब की राइटिंग दे विच, उन्होंने राइटर नासरदीप साहब से ये आदम, ये आदम दे विच इन्हों एक मलंग का किरदार दिता गया जिहड़ा किसी हादसे की वजह तो अपना जहनी तवाजन खो बैठता, हाफ मीटर जिन्हों कहा जाता वो हो जाते हैं, उहदे च इन्होंने काम किया परफॉर्म किया। तो उहदा एक वाकिया जिहड़ा नासरदीप साहब सुणाउंदे ने अपनी जबानी कि जदों मैं सीन लिख रहा सी
ਤੇ ਮੇਰੇ ਜ਼ਿਹਨ 'ਚ ਮੁਖਤਲਿਫ ਕਿਰਦਾਰ ਸੀ ਕਿ ਫਲਾਂ ਇਹ ਕਿਰਦਾਰ ਪਰਫੋਰਮ ਕਰੇ, ਫਲਾਂ ਇਹ ਕਿਰਦਾਰ ਪਰਫੋਰਮ ਕਰੇ। ਮਗਰ ਇੱਕ ਦਿਨ ਐਵੇਂ ਐਵਰ ਵੀ ਸਟੂਡੀਓ 'ਚ ਬੈਠੇ ਸੀ ਅਤੇ ਅਫਜ਼ਾਲ ਸਾਹਿਬ ਉਹਨਾਂ ਦੇ ਦਫ਼ਤਰ 'ਚ ਆਏ ਅਤੇ ਨਾਸਰਦੀਪ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਅਫਜ਼ਾਲ ਸਾਹਿਬ ਇੱਕ ਫਿਲਮ ਲਿਖ ਰਹੇ ਹਾਂ ਯੇ ਆਦਮ, ਹੀਰਾ ਮੰਡੀ ਦੇ ਮੌਜੂ 'ਤੇ ਅਤੇ ਬਾਦਸ਼ਾਹੀ ਮਸਜਿਦ ਦੇ ਮੌਜੂ ਦੇ ਉੱਤੇ ਫਿਲਮ ਲਿਖੀ ਗਈ ਸੀ ਅਤੇ ਇਹਦੇ 'ਚ ਤੁਹਾਡਾ ਇੱਕ ਕਿਰਦਾਰ ਹੈਗਾ ਵਾ ਇੱਕ ਮਲੰਗ ਦਾ, ਜਿਹਦੇ ਪੂਰੀ ਫਿਲਮ ਦਾ ਪਹਿਲਾ ਸੀਨ ਵੀ ਤੁਹਾਡੇ ਤੋਂ ਸਟਾਰਟ ਹੋਏਗਾ ਅਤੇ ਜਿਹਦੇ ਤੁਸੀਂ ਬਗੈਰ ਕਮੀਜ਼ ਦੇ ਸਿਰਫ ਇੱਕ ਧੋਤੀ ਜਿਹਨੂੰ ਲੂੰਗੀ ਕਿਹਾ ਜਾਂਦਾ ਉਹਦੇ ਪਰਫੋਰਮ ਕਰਨਾ ਵਾ ਅਤੇ ਬਹੁਤ ਕਠਿਨ ਸੀਨ ਆ, ਤੁਸੀਂ ਇਹ ਕਰ ਪਾਓਗੇ। ਅਤੇ ਅਫਜ਼ਾਲ ਅਹਿਮਦ ਸਾਹਿਬ ਮੁਸਕੁਰਾਏ, ਉਹਨੇ ਕਿਹਾ ਜੀ ਜੇ ਤੁਸੀਂ ਮੈਨੂੰ ਇਸ ਕਾਬਿਲ ਸਮਝਦੇ ਹੋ ਕਿ ਤੁਹਾਡਾ ਕਲਮ ਦਾ ਲਿਖਿਆ ਹੋਇਆ ਸੀਨ ਮੈਨੂੰ ਇਸ ਕਾਬਿਲ ਸਮਝਦੇ ਹੋ ਕਿ ਅਫਜ਼ਾਲ ਇਹਨੂੰ ਕਰੇ ਅਤੇ ਮੈਂ ਜ਼ਰੂਰ ਇਹਨੂੰ ਪਰਫੋਰਮ ਕਰਾਂਗਾ। ਲਿਹਾਜ਼ਾ ਨਾਸਰਦੀਪ ਸਾਹਿਬ ਨੇ ਇਸ ਕਿਰਦਾਰ ਲਈ ਅਫਜ਼ਾਲ ਸਾਹਿਬ ਨੂੰ ਓਕੇ ਕਰ ਦਿੱਤਾ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋਈ, ਫਿਲਮ ਦਾ ਪਹਿਲਾ ਸੀਨ ਹੀ ਅਫਜ਼ਾਲ ਸਾਹਿਬ ਤੋਂ ਸ਼ੁਰੂ ਹੋਇਆ ਅਤੇ ਜਦੋਂ ਉਹਨਾਂ ਨੇ ਪਹਿਲਾ ਸੀਨ ਦੀ ਇੰਟਰੀ ਦਿੱਤੀ, ਸੀਨ ਓਕੇ ਹੋਇਆ ਅਤੇ ਜਿੰਨੇ ਵੀ ਸੈੱਟ 'ਤੇ ਲੋਕ ਸੀ ਸਭ ਨੇ ਬਹੁਤ ਕਲੈਪਿੰਗ ਦਿੱਤੀ ਅਫਜ਼ਾਲ ਸਾਹਿਬ ਨੂੰ। ਮੈਂ ਕਿਹਾ ਜੀ ਬਹੁਤ ਆਲਾ ਸੀਨ ਰਿਕਾਰਡ ਕਰਾਇਆ ਤੁਸੀਂ। ਖੈਰ ਫਿਲਮ ਬਣੀ, ਜਦੋਂ ਨੁਮਾਇਸ਼ ਲਈ ਪੇਸ਼ ਕੀਤੀ ਗਈ ਉਹਦੇ ਰਾਏ ਸਾਹਿਬ ਵੀ ਸੀ, ਮੁਸਤਫਾ ਕੁਰੇਸ਼ੀ ਸਾਹਿਬ ਵੀ ਸੀ ਮੇਨ ਕਰੈਕਟਰ ਜਿਹੜੇ ਸੀ। ਮਗਰ ਤੁਸੀਂ ਇਹ ਦੇਖ ਲਓ ਕਿ ਅਫਜ਼ਾਲ ਸਾਹਿਬ ਨੇ ਅਦਾਕਾਰੀ ਦੇ ਵਿੱਚ ਇਹ ਦੇਖ ਲਓ ਕਿ ਆਪਣੇ ਉਸ ਸੀਨ 'ਤੇ ਜਿਹੜੇ ਸੀਨ ਦੇ ਵਿੱਚ ਉਹ ਸੀਗੇ ਮਲੰਗ ਦੇ ਵਿੱਚ, ਉਹਨਾਂ ਨੇ ਬਿਲਕੁਲ ਹਕੀਕੀ ਮਲੰਗ ਦਾ ਕਿਰਦਾਰ ਅਦਾ ਕੀਤਾ ਜਿਹੜਾ ਇੱਕ ਅੱਖ ਤੋਂ ਦੇਖ ਨਹੀਂ ਸਕਦਾ, ਹੱਥ ਤੋਂ ਟੁੰਡਾ ਵਾ, ਪੈਰ ਤੋਂ ਲੰਗੜਾ ਵਾ। ਕਿਆ ਯਾਰ ਆਲਾ ਪਰਫੋਰਮੈਂਸ ਦਿੱਤੀ ਅਫਜ਼ਾਲ ਸਾਹਿਬ ਨੇ। ਅਤੇ ਉਸ ਤੋਂ ਬਾਅਦ ਅਫਜ਼ਾਲ ਸਾਹਿਬ ਦਾ ਨਾ ਖਤਮ ਹੋਣ ਵਾਲਾ ਕੰਮ ਸ਼ੁਰੂ ਹੋਇਆ ਕਿ ਉਹਨਾਂ ਨੇ ਕੋਈ ਕਮੋ ਪੇਸ਼ ਸੰਨ 2001 ਤੱਕ, ਜਦੋਂ ਲਾਸਟ ਟਾਈਮ ਵੀ ਥੀਏਟਰ ਦੇ ਉੱਤੇ ਸੈੱਟ ਦੇ ਉੱਤੇ ਤਮਾਸੀਲ ਦੇ ਉੱਤੇ ਇੱਕ ਡਰਾਮੇ ਦੀ ਸ਼ੂਟਿੰਗ ਕਰ ਰਹੇ ਸੀ ਸਟੇਜ ਪਲੇ ਦੀ, ਅਤੇ ਜਦੋਂ ਉਹਨਾਂ ਨੂੰ ਫਾਲਜ ਦਾ ਅਟੈਕ ਹੋਇਆ ਅਤੇ ਉਦੋਂ ਵੀ ਔਨ ਦਾ ਸੈੱਟ ਸੀਗੇ ਅਤੇ ਆਪਣੇ ਕੰਮ ਨਾਲ ਉਹਨਾਂ ਨੂੰ ਇੰਨਾ ਕੁ ਇਸ਼ਕ ਸੀ ਕਿ ਲਾਸਟ ਟਾਈਮ ਵੀ ਉਹ ਆਪਣੇ ਕੰਮ ਦੇ ਵਿੱਚ ਹੀ ਇਸ ਬਿਮਾਰੀ ਦੇ ਵਿੱਚ ਚਲੇ ਗਏ, ਫਾਲਜ ਹੋ ਗਿਆ ਉਹ ਅਤੇ ਸਮਾਜ ਮੁਤਾਸਰ ਹੋ ਗਈ, ਬੋਲਣ ਤੋਂ ਜ਼ਬਾਨ ਨੇ ਸਾਥ ਨਾ ਦਿੱਤਾ, ਜਿਹੜੇ ਹੁਣ ਤੱਕ ਇਸ ਕੈਫੀਅਤ ਵਿੱਚ ਨੇ। ਮੇਰੀ ਦੁਆ ਹੈ ਕਿ ਪਰਵਰਦਿਗਾਰ ਉਹਨਾਂ ਨੂੰ ਸਿਹਤ ਤੰਦਰੁਸਤੀ ਅਤਾ ਫਰਮਾਏ, ਕਿਉਂਕਿ ਇਹ ਲੋਕ ਸਾਡੇ ਮੁਲਕ ਦਾ ਬਹੁਤ ਸਰਮਾਇਆ ਸੀ। ਜਿੰਨੇ ਵੀ ਨਏ ਲੋਕ ਸ਼ੋਬੀਜ਼ ਵਿੱਚ ਆ ਰਹੇ ਨੇ ਜਾਂ ਆਏ ਨੇ, ਮੇਰਾ ਉਹਨਾਂ ਨੂੰ ਇਹ ਮਸ਼ਵਰਾ ਵਾ ਜਾਂ ਆਈਡੀਆ ਸਮਝ ਲਓ ਕਿ ਅਗਰ ਅੱਜ ਤੁਸੀਂ ਕਾਮਯਾਬੀ ਹਾਸਲ ਕਰਨੀ ਆ, ਸਾਡੇ ਇਹਨਾਂ ਪੁਰਾਣਾ ਲੋਕਾਂ ਦਾ ਕੰਮ ਦੇਖੋ ਕਿ ਜਿਸ ਪੀਕ 'ਤੇ ਇਹਨਾਂ ਨੇ ਕੰਮ ਕੀਤਾ ਵਾ, ਇਹਨਾਂ ਨੇ ਜੋ ਕਿਰਦਾਰ ਵੀ ਇਹਨਾਂ ਨੂੰ ਦਿੱਤਾ, ਇੱਕ ਬਦਮਾਸ਼ ਦਾ ਦਿੱਤਾ, ਸ਼ਰੀਫ ਦਾ ਦਿੱਤਾ, ਸਮਗਲਰ ਦਾ ਦਿੱਤਾ, ਇੱਕ ਆਲਮ ਦਾ ਦਿੱਤਾ, ਉਹਨਾਂ ਨੇ ਨਿਭਾਇਆ। ਉਹਨਾਂ ਨੇ ਕਿਰਦਾਰ ਇਹ ਨਹੀਂ ਦੇਖਿਆ ਵੱਡਾ ਜਾਂ ਛੋਟਾ ਵਾ ਜਾਂ ਇਹਦੇ ਕੀ ਪਸ ਮੰਜ਼ਰ ਨੇ। ਇੱਕ ਫਿਲਮ ਬਣੀ ਸੀ 1991-92 ਦੇ ਵਿੱਚ ਇੰਟਰਨੈਸ਼ਨਲ ਗੋਰੀਲੇ ਜਾਂ ਇੰਟਰਨੈਸ਼ਨਲ ਲੁਟੇਰੇ ਮੇਰੇ ਖਿਆਲ ਮੈਂ, ਉਹਦੇ 'ਚ ਐਮਲ ਕਾਂਸੀ ਦਾ ਰੋਲ ਕੀਤਾ ਸੀ ਅਫਜ਼ਾਲ ਸਾਹਿਬ ਨੇ, ਗੁਸਤਾਖੇ ਰਸੂਲ ਸੀ। ਅਤੇ ਅਫਜ਼ਾਲ ਸਾਹਿਬ ਉਸ ਸੀਨ ਫਿਲਮ ਕਰਨ ਤੋਂ ਬਾਅਦ 3 ਦਿਨ ਖਾਨਾ ਕਾਬਾ ਬੈਠੇ ਰਹੇ, ਤੌਬਾ ਕੀਤੀ। ਮਗਰ ਸੀਨ ਸੀ, ਫਿਲਮ ਸੀ, ਹੋ ਗਿਆ। ਮਗਰ ਯਾਨੀ ਕਿ ਕੰਮ ਦੇ ਹਵਾਲੇ ਨਾਲ ਅਗਰ ਦੇਖਿਆ ਜਾਵੇ ਕਿ ਉਹ ਜਿੰਨਾ ਮਰਜ਼ੀ ਕਰੈਕਟਰ ਗੰਦਾ ਸੀ, ਮਗਰ ਉਹਨੂੰ ਉਹਦੇ ਇਨਸਾਫ ਨਾਲ ਉਸਦੀ ਡਿਮਾਂਡ ਦੇ ਮੁਤਾਬਿਕ ਉਹਨੂੰ ਪਿਕਚਰਾਈਜ਼ ਕਰਵਾਉਂਦੇ ਸੀ। ਅਤੇ ਗੱਲ ਇਹ ਹੋ ਰਹੀ ਸੀ ਕਿ ਤੁਸੀਂ ਰਾਏ ਸਾਹਿਬ ਤੋਂ ਬਾਅਦ ਕਿਹਨੂੰ ਲਾਈਕ ਕਰਦੇ ਹੋ, ਅਤੇ ਬਹੁਤ ਬੇਸ਼ੁਮਾਰ ਐਕਟਰ ਅਦਾਕਾਰ ਨੇ ਪਾਕਿਸਤਾਨ 'ਚ ਵੀ ਇੰਡੀਆ 'ਚ ਵੀ, ਮਗਰ ਜਿਹਨੂੰ ਵਰਸਟਾਈਲ ਕਿਹਾ ਜਾਂਦਾ ਮੇਰੀ ਨਜ਼ਰ ਸੈਯਦ ਅਫਜ਼ਾਲ ਸਾਹਿਬ ਨੇ, ਕਿ ਉਹ ਬਹੁਤ ਹੀ ਆਲਾ ਦੇ ਅਦਾਕਾਰ ਨੇ ਪਾਏ ਦੇ, ਕਿ ਉਹਨਾਂ ਦਾ ਫਨ ਅਦਾਕਾਰੀ 'ਚ ਉਹਨਾਂ ਦਾ ਵੀ ਕੋਈ ਜੋੜ ਨਹੀਂ, ਬਹੁਤ ਬੁਲੰਦ ਸਦਾਕਾਰ
जो बोलते सी सैट के उ देख लो कि हर तरफ हर कोने उन्होंने आवाज गूंजती सी। अल्लाह पाक उन्होंने सेहत तंदुरुस्ती अता फरमाए, अल्लाह पाक उन्होंने मुश्किलात दूर करे।